ਉਹਨਾਂ ਨੂੰ ਦੇਖ ਬਸ ਇਹ ਕਿਆ ਸੀਗਾ ਤੇ ਪਾਣੀ ਨਾਲ ਛੇੜਖਾਨੀ ਕਰ ਛੇੜਖਾਨੀ ਕਰੀ ਸਭ ਫਲਾਣਾ ਨੇ ਲਿਖਣਾ ਕੀਤਾ ਨਹੀਂ ਆਹੋ ਬਸ ਇਹ ਆ ਨਹੀਂ ਤੈਨੂੰ ਉਹਨੇ ਕੀ ਕਿਹਾ ਸੀ ਸਾਡੀ ਬਾਣੀ ਕੀ ਉੱਚੀ ਹੋ ਕੀ ਕਹਿੰਦਾ ਜੀ ਤੋਂ ਪਹਿਲਾਂ ਸਾਡੀ ਬਾਣੀ ਉੱਚੀ ਆ ਸਾਡੀ ਬਾਣੀ ਘੱਟ ਆ ਔਰ ਦੂਜੇ ਦੇ ਨਾਲ ਛੇੜਛਾੜ ਕਰਨੀ ਆ ਛੱਡਣਾ ਨਹੀਂ ਆ ਔਰ ਹਾਂ ਕੌਮ ਦੇ ਰਾਖੇ ਦੇ ਲਈ ਆਪਾਂ ਇਹ ਸਭ ਕਰਨਾ ਆ ਦੀ ਵੀਡੀਓ ਆ ਉਹਦੇ 'ਚ ਪੰਜਾਬੀ 'ਚ ਗੱਲ ਕਰ ਰਿਹਾ ਆਪਣਾ ਨਾਮ ਦੱਸ ਰਿਹਾ ਕੋਈ ਹਾਂਜੀ ਨਹੀਂ ਇਹਨੇ ਕੋਈ ਨਾਂ ਨਹੀਂ ਦੱਸਿਆ ਇਹ ਕਲੀਅਰ ਹੋਇਆ ਕਿੱਥੇ ਦਾ ਰਹਿਣ ਵਾਲਾ ਸੀ ਇਹ ਨਹੀਂ ਉਹ ਆਪਣੇ ਕਿਉਂਕਿ ਉਹਨੇ ਆਪਣੀ ਆਈਡੈਂਟੀ ਵਾਰ ਵਾਰ ਚੇਂਜ ਕੀਤੀ ਪਹਿਲਾਂ ਉਹ ਕਹਿ ਰਿਹਾ ਸੀ ਮੈਂ ਫਗਵਾੜੇ ਦਾ ਰਹਿਣ ਵਾਲਾ ਮੇਲੀ ਗੇਟ ਦਾ ਫਿਰ ਉਹਨੇ ਆਪਣਾ ਐਡਰੈਸ ਦੁਸਾਂਝਾ ਦਾ ਦੱਸਿਆ ਪਰ ਜਿਹੜੇ ਨੰਬਰ ਉਹਨੇ ਦਿੱਤੇ ਉਹ ਹਰਿਆਣੇ ਦੇ ਅਜੇ ਤੱਕ ਦੀ ਤਫਤੀਸ਼ ਯੈਸ ਇੱਕ ਬੰਦੇ ਦੀ ਮੌਤ ਹੋਈ ਹੈ ਇੱਕ ਅਕਿਊਜ਼ ਅਸੀਂ ਡਿਟੇਨ ਕੀਤਾ ਅਰੈਸਟ ਕੀਤਾ ਅਜੇ ਤੱਕ ਸਾਡੇ ਕੋਲੋਂ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਕਿ ਉੱਥੇ ਕੋਈ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਬੇਅਦਬੀ ਦੀ ਗੱਲਬਾਤ ਹੋਈ ਹੈ ਇਹਨਾਂ ਨੂੰ ਸ਼ੱਕ ਜ਼ਰੂਰ ਰਿਹਾ ਉਹਦੇ ਕਿ ਸ਼ਾਇਦ ਉਹ ਬੇਅਦਬੀ ਕਰਨ ਲਈ ਆਇਆ ਲੇਕਿਨ ਬੇਅਦਬੀ ਦਾ ਕੋਈ ਅਜੇ ਤੱਕ ਦੀ ਸਾਡੀ ਤਫਤੀਸ਼ ਪੜਤਾਲ ਸਾਰੀ ਟੀਮ ਦੀ ਇਹ ਗੱਲ ਸਾਹਮਣੇ ਨਹੀਂ ਆਉਂਦੀ ਲਾਅ ਐਂਡ ਆਰਡਰ ਇਜ਼ ਇਨ ਕੰਟਰੋਲ ਐਵਰੀਥਿੰਗ ਇਜ਼ ਪੀਸਫੁਲ ਵੀ ਵਿਲ ਰਿਕੁਐਸਟ ਜਨਰਲ ਪਬਲਿਕ ਵੀ ਵਿਲ ਡੂ ਅਸੀਂ ਆਪਣੀ ਜਿਹੜੀ ਤਫਤੀਸ਼ ਕਰ ਰਹੇ ਹਾਂ ਵੀ ਵਿਲ ਡੂ ਇਟ ਔਨ ਮੈਰਿਟ ਪਲੀਜ਼ ਟਰਸਟ ਅਸ ਐਂਡ ਮੇਨਟੇਨ ਪੀਸ ਐਂਡ ਹਾਰਮਨੀ ਸੋ ਦੈਟ ਦਿਸ ਸਿਚੁਏਸ਼ਨ ਇਜ਼ ਅੰਡਰ ਕੰਟਰੋਲ ਦੇਖੋ ਅਸੀਂ ਤੁਹਾਨੂੰ ਬਰੀਫਿੰਗ ਦੇਣ ਵਾਸਤੇ ਇਸ ਕਰਕੇ ਇਕੱਠੇ ਹੋਏ ਹਾਂ ਕਿ ਜਿਹੜਾ ਇੱਕ ਇੰਸੀਡੈਂਟ ਹੋਇਆ ਜਿਹਦੇ 'ਚ ਲੋਕਲ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਲੜਕੇ ਦੀ ਮੌਤ ਹੋਈ ਉਸ ਕੇਸ ਦੇ ਵਿੱਚ ਅਸੀਂ ਗੁਰਦੁਆਰਾ ਸਾਹਿਬ ਦੇ ਐਸ ਜੀ ਪੀ ਸੀ ਦਾ ਗੁਰਦੁਆਰਾ ਉਹਨਾਂ ਦੇ ਇੱਕ ਐਸ ਜੀ ਪੀ ਸੀ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਬਿਆਨ 'ਤੇ ਉਹਨਾਂ ਦੇ ਲੈਟਰ ਹੈਡ 'ਤੇ ਸਟੇਟਮੈਂਟ ਲਈ ਹੈ ਉਹਦੇ 'ਤੇ ਅਸੀਂ ਇੱਕ ਕੇਸ ਰਜਿਸਟਰ ਕੀਤਾ ਐਫ ਆਈ ਆਰ ਨੰਬਰ 12 ਅੰਡਰ ਸੈਕਸ਼ਨ 295A ਐਂਡ 304 ਆਈ ਪੀ ਸੀ ਕਲਪੇਬਲ ਹੋਮੀਸਾਈਡ ਨੋਟ ਅਮਾਊਂਟਿੰਗ ਟੂ ਮਰਡਰ ਜਿਹੜਾ ਬੰਦਾ ਇਸ ਕਲਪੇਬਲ ਹੋਮੀਸਾਈਡ 'ਚ ਇਨਵੋਲਵ ਆ ਉਹਦਾ ਨਾਂ ਰਮਨਦੀਪ ਆ ਵੀ ਹੈਵ ਡਿਟੇਨਡ ਹਿਮ ਐਂਡ ਹੀ ਵਿਲ ਬੀ ਅਰੈਸਟਡ ਇਨ ਦਿਸ ਕੇਸ ਐਂਡ ਪ੍ਰੋਡਿਊਸ ਬਿਫੋਰ ਦੀ ਕੋਰਟ ਜਿਹੜੇ ਵਿਕਟਿਮ ਦੀ ਡੈਥ ਹੋਈ ਹੈ ਵੀ ਆਰ ਔਨ ਦੀ ਵਰਜ ਆਫ ਆਈਡੈਂਟੀਫਿਕੇਸ਼ਨ ਆਫ ਦੈਟ ਪਰਸਨ ਸਾਡੀ ਟੀਮ ਦੋ ਟੀਮਸ ਉਹਨੂੰ ਜੋ ਸਾਡੇ ਕੋਲ ਫੈਕਟਸ ਅਜੇ ਤੱਕ ਉਹਦੀ ਆਈਡੈਂਟੀ ਬਾਰੇ ਆਏ ਨੇ ਉਹਨਾਂ ਨੂੰ ਵੈਰੀਫਾਈ ਕਰਕੇ ਫਿਰ ਤੁਹਾਡੇ ਧਿਆਨ 'ਚ ਲਿਆਂਦਾ ਜਾਏਗਾ ਬਟ ਵੀ ਆਰ ਆਲਮੋਸਟ ਔਨ ਦੀ ਵਰਜ ਆਫ ਆਈਡੈਂਟੀਫਾਈਂਗ ਦੈਟ ਪਰਸਨ ਮੇਨ ਅਕਿਊਜ਼ਡ ਹੈਜ਼ ਬਿਨ ਅਰੈਸਟਡ ਡਿਟੇਨਡ ਐਂਡ ਅਰੈਸਟਡ ਐਂਡ ਵੀ ਵਿਲ ਟੇਕ ਪੁਲਿਸ ਰਿਮਾਂਡ ਫਰਦਰ ਇਨਵੈਸਟੀਗੇਸ਼ਨ ਵਿਲ ਬੀ ਡਨ ਬਾਈ ਅੰਡਰ ਦੀ ਸੁਪਰਵਿਜ਼ਨ ਆਫ SSP ਕਪੂਰਥਲਾ ਇਨ ਦਾ ਮੋਰਨਿੰਗ ਜਦੋਂ ਸਾਡੇ ਕੋਲੋਂ 4 ਵਜੇ ਤੋਂ ਪਹਿਲਾਂ ਇਨਫੋਰਮੇਸ਼ਨ ਆਈ ਹੈ ਪੁਲਿਸ ਪੂਰੋ ਐਕਟਿਵਲੀ ਐਕਟਡ ਔਨ ਦੈਟ ਇਨਫੋਰਮੇਸ਼ਨ ਮੇਡ ਆਲ ਐਫਰਟ ਟੂ ਰਿਜ਼ੋਲਵ ਦਾ ਇਸ਼ੂ ਪੀਸਫੁਲੀ DIG ਜਲੰਧਰ ਰੇਂਜ ਭੂਕੀ ਸਾਹਿਬ SSP ਕਪੂਰਥਲਾ SSP ਜਲੰਧਰ ਰੂਰਲ ਐਂਡ ਇਹਨਾਂ ਦੇ ਨਾਲ ਗਸਟਡ ਆਫਿਸਰਸ ਅਤੇ ਪੁਲਿਸ ਟੀਮ ਨੇ ਬੜਾ ਵਧੀਆ ਤਰੀਕੇ ਨਾਲ ਨੈਗੋਸ਼ੀਏਟ ਕਰਕੇ ਇਸ ਲੋਗ ਜੈਮ ਨੂੰ ਰਿਜ਼ੋਲਵ ਕੀਤਾ ਬਿਨਾਂ ਕਿਸੇ ਹੋਰ ਗੱਲ ਦੇ ਵਧਣ ਨਾਲ ਬਿਨਾਂ ਕਿਸੇ ਹੋਰ ਗੱਲ ਦੇ ਫੈਲਣ ਤੋਂ ਬਚਾਉਣ ਲਈ ਇਟ ਵਾਜ਼ ਵੈਰੀ ਗੁੱਡ ਵਰਕ ਡਨ
ਐਂਡ ਸ਼ਾਰਪ ਐਜਡ ਵੈਪਨ ਯੂਜ਼ ਹੋਇਆ, ਕਿਰਪਾਨ ਕਹਿ ਸਕਦੇ, ਕਿਰਪਾਨ ਵੀ ਹੋ ਸਕਦੀ ਹੈ, ਛੋਟਾ ਤਲਵਾਰ ਵੀ ਹੋ ਸਕਦੀ ਹੈ। ਕਿਸ ਜਗ੍ਹਾ 'ਤੇ ਸਰ ਕੀਤਾ ਵਾਰ? ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਮੈਡੀਕਲ ਲੀਗਲ ਰਿਪੋਰਟ ਆਏਗੀ ਅਤੇ ਵੀ ਵਿਲ ਬੀ ਏਬਲ ਟੂ ਟੈਲ ਯੂ ਦੈਟ ਇਸ ਪੋਸਟ ਬੋਡੀ ਅਸੀਂ ਮੋਰਚਰੀ 'ਚ ਰੱਖੀ ਹੈ, ਆਈਡੈਂਟੀਫਿਕੇਸ਼ਨ ਦੀ ਪੂਰੀ ਕਰਕੇ ਸਾਡਾ ਪੀ ਪੀ ਆਰ ਦਾ ਜਾਬਤਾ ਪੂਰਾ ਕਰਕੇ ਮੈਡੀਕਲ ਲੀਗਲ ਰਿਪੋਰਟ ਆਏਗੀ, ਤੁਹਾਡੇ ਧਿਆਨ 'ਚ ਲੈਣੀ ਚਾਹੀਦੀ। ਔਰ ਉਹ ਕਹਿੰਦਾ ਮੈਂ ਇਮਾਨਦਾਰ ਹਾਂ, ਮੈਂ ਕੋਈ ਉਹ ਨਹੀਂ ਕੀਤੀ ਹੈਗੀ, ਮਰਡਰ ਨਹੀਂ, ਮਤਲਬ ਕਿਸੇ ਤਰ੍ਹਾਂ ਦੀ ਬੇਅਦਬੀ ਨਹੀਂ ਕੀਤੀ, ਔਰ ਉਹਦੇ ਬਾਵਜੂਦ ਉਹਨੂੰ ਮਤਲਬ ਉਹਨੂੰ ਜਾਨ ਦੇ ਮਤਲਬ ਉਹਦੀ ਕਰ ਦਿੱਤਾ, ਔਰ ਉਹਨੂੰ ਸਰ ਉਹਦੇ ਤੇ ਐਫ ਆਈ ਆਰ 304 ਐਕਸੀਡੈਂਟਲੀ 302 ਕਿਉਂ ਨਹੀਂ ਲੱਗਦੀ ਸਰ? ਵੈਰੀ ਗੁੱਡ, ਆਈ ਐਮ ਹੈਪੀ ਕਿ ਤੁਹਾਨੂੰ ਇੰਨੀ ਨੌਲੇਜ ਹੈ। ਇੱਕ ਤਾਂ ਗੱਲ ਇਹ ਹੈ ਕਿ ਪਰਚਾ 304 'ਚ ਹੋਇਆ, 304 ਏ 'ਚ ਨਹੀਂ ਹੋਇਆ। ਕਾਨੂੰਨ ਕਾਇਦਾ ਇਹ ਕਹਿੰਦਾ ਹੈ ਕਿ ਜਿਹੜੀ ਪਹਿਲੀ ਐਫ ਆਈ ਆਰ ਦਰਜ ਕਰਦੇ ਹਾਂ, ਜੋ ਐਫ ਆਈ ਆਰ ਦਾ ਕੰਪਲੇਂਟ ਦਾ ਮਜ਼ਮੂਨ ਹੈ ਉਹਨਾਂ ਦੀਆਂ ਧਾਰਾਵਾਂ ਨੂੰ ਦੇਖ ਕੇ ਪਰਚਾ ਹੁੰਦਾ ਹੈ, ਠੀਕ ਹੈ। ਸਾਡੇ ਕੋਲ ਇਹ ਵੀ ਤਾਕਤ ਨਹੀਂ ਹੈ ਕਿ ਅਸੀਂ ਉਹਨੂੰ ਉਸ ਟਾਈਮ ਪਰਚਾ ਦਰਜ ਕਰਨ ਤੋਂ ਪਹਿਲਾਂ ਪੜਤਾਲ ਪੜਚੋਲ ਕਰੀਏ। ਜੋ ਸਰੇ ਦਸਤ ਹੂ ਬਹੂ ਉਸ ਤਹਿਰੀਰ ਦੇ ਵਿੱਚ ਸਟੇਟਮੈਂਟ ਦੇ ਵਿੱਚ ਜਿਹਨੂੰ 154 CRPC ਦੇ ਤਹਿਤ ਅਸੀਂ ਲਿਆ ਆ, ਜੋ ਉਹ ਤਹਿਰੀਰ ਸੀ ਉਹਦੇ ਮੁਤਾਬਕ 295A 304 ਏ ਮੀਨਸ ਕਲਪੇਬਲ ਹੋਮਿਸਾਈਡ ਨੋਟ ਅਮਾਊਂਟਿੰਗ ਟੂ ਮਰਡਰ। ਲੇਕਿਨ ਆਹ ਜਿਹੜੀ ਤੁਸੀਂ ਗੱਲ ਦੱਸ ਰਹੇ ਹੋ ਕਿ ਉਹਨੇ ਮੰਨਿਆ ਕਿ ਮੈਂ ਕਤਲ ਕੀਤਾ, ਮੈਂ ਕਰ ਰਿਹਾ, ਯੈਸ ਵੈਰੀ ਕਲੀਅਰਲੀ ਇਹ ਸਾਡੇ ਧਿਆਨ 'ਚ ਵੀ ਗੱਲ ਆ। ਔਰ ਇਹ ਜ਼ਰੂਰੀ ਨਹੀਂ ਹੈ ਕਿ 304 ਦਾ ਪਰਚਾ ਹੋਇਆ ਅਤੇ 304 'ਚ ਹੀ ਰਹੇਗਾ, 302 'ਚ ਵੀ ਹੋਏਗਾ। ਉਹਦੇ ਲਈ ਸਾਨੂੰ ਫਰਦਰ ਇਨਵੈਸਟੀਗੇਸ਼ਨ, ਆਲਰੇਡੀ ਸਾਡੀ ਡਿਸਕਸ਼ਨ ਹੋ ਚੁੱਕੀ ਆ, ਜੋ ਤਫਤੀਸ਼ ਦੇ ਵਿੱਚ ਆਏਗਾ, ਜੇ ਕਤਲ ਹੋਏਗਾ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਸਾਡੀ ਤਫਤੀਸ਼ ਕਤਲ ਦਾ ਹੀ ਪਰਚਾ ਪ੍ਰੋਸੀਡ ਕਰੇਗੀ, ਇਨਵੈਸਟੀਗੇਸ਼ਨ ਤੋਂ ਘੱਟ ਨਹੀਂ ਕਰ ਪਹੁੰਚੇ ਨੇ। ਫਿਰ ਵੀ ਉਸ ਡੈੱਡ ਬੋਡੀ ਨੂੰ ਇੰਨੇ ਪ੍ਰੈਸ਼ਰ ਦੇ ਬਾਵਜੂਦ ਉਸ ਡੈੱਡ ਬੋਡੀ ਨੂੰ ਐਕਸਟ੍ਰੀਕੇਟ ਕੀਤਾ, ਇਸ ਅਕਿਊਜ਼ਡ ਨੂੰ ਗ੍ਰਿਫਤਾਰ ਕੀਤਾ ਹੈ ਔਰ ਤਫਤੀਸ਼ ਅੱਗੇ ਹੋਏਗੀ। ਜਿਹੜੇ ਬੰਦੇ ਦੀ ਡੈਥ ਹੋਈ ਹੈ ਉਹਦੀ ਆਈਡੈਂਟੀਫਿਕੇਸ਼ਨ 'ਤੇ ਅਸੀਂ ਆਲਮੋਸਟ ਲਾਗੇ ਪਹੁੰਚਿਆ, ਜਿਹੜੇ ਅਜੇ ਤੱਕ ਕਲਿਊ ਮੰਗੇ ਨੇ, ਬਾਕੀ ਤਫਤੀਸ਼ ਦਾ ਹਿੱਸਾ ਹੈ। ਮੈਂ ਇੰਨੀ ਗੱਲ ਇਨਸ਼ੋਰ ਕਰ ਸਕਦਾ ਤੁਹਾਡੇ ਕੋਲ ਸਾਰੀ ਟੀਮ ਸਾਡੀ ਪੁਲਿਸ ਦੀ ਬੈਠੀ ਹੈ, ਡੀਜੀ ਸਾਹਿਬ ਡਾਇਰੈਕਟਲੀ, ਡੀਜੀ ਸਾਹਿਬ ਪੰਜਾਬ ਗੌਰਵ ਯਾਦਵ ਸਾਹਿਬ ਸਿਰਫ ਸਵੇਰੇ 5 ਵਜੇ ਤੋਂ ਪਹਿਲਾਂ ਤੋਂ ਮੋਨੀਟਰ ਕਰ ਰਹੇ ਨੇ। ਅਸੀਂ ਮੈਰਿਟ 'ਤੇ ਹਕੀਕਤ ਅਨੁਸਾਰ ਫੈਕਟਸ ਬੇਸਡ ਆਇਆ ਕਲਪੇਬਲ ਹੋਮਿਸਾਈਡ ਆ, ਆਇਆ ਮਰਡਰ ਆ, ਆਇਆ ਇਹਦੇ 'ਚ ਕੌਨਸਪਰੇਸੀ ਆ, ਆਇਆ ਇਹਦੇ 'ਚ ਕੋਈ ਡਿਲੇ ਹੋਈ ਆਦ ਕਿਸੇ ਹੋਰ ਦਾ ਰੋਲ ਹੈਗਾ ਕਿ ਨਹੀਂ, ਇਹ ਸਾਰੀ ਟੀਮ ਐਸ ਪੀ ਫਗਵਾੜਾ ਔਰ ਐਸ ਐਸ ਪੀ ਕਪੂਰਥਲਾ ਦੀ ਟੀਮ ਦੇ ਅੰਡਰ ਇਸ ਸਿਰੇ ਦੇ ਨਹੀਂ ਹੋਈ। ਕੀ ਇਹ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਪੁਲਿਸ ਦੀ ਹੈ ਕਿ ਬੇਅਦਬੀ ਨਹੀਂ ਹੋਈ ਜਾਂ ਸਾਡੀ ਪ੍ਰੀਲਿਮਿਨਰੀ ਮੌਕੇ ਦੀ ਪੜਤਾਲ, ਜਿਹੜੇ ਮੌਕੇ 'ਤੇ ਅਫਸਰ ਸੀ ਉਸ ਪੜਤਾਲ ਤੋਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕਿਸੇ ਕਿਸਮ ਦੀ ਗੁਰਦੁਆਰਾ ਸਾਹਿਬ ਦੇ ਅੰਦਰ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ ਜਾਂ ਕੋਈ ਇਹੋ ਜਿਹੀ ਘਟਨਾ ਜਿਹਦੇ ਨਾਲ ਇਹ ਲੱਗਦਾ ਹੋਏ ਕਿ ਬੇਅਦਬੀ ਹੋਈ ਆ, ਸਾਡੇ ਕੋਲੋਂ ਇਸ ਵਕਤ ਇਹੋ ਜਿਹਾ ਕੋਈ ਸਬੂਤ।